ਈਵਨ ਪੰਜਾਬੀ ਨਿਡਰ ਨਿਰਪੱਖ ਨਵੀਂ ਸੋਚ ਮੈਂ ਤੁਹਾਡਾ ਦੋ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਖਰੀਆਂ ਖਰੀਆਂ। ਪੰਜਾਬ ਪੁਲਿਸ ਅੱਜ ਫਿਰ ਵਾਇਰਲ ਹੋ ਰਹੀ ਹੈ, ਪੰਜਾਬ ਪੁਲਿਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ। ਉਸ ਵੀਡੀਓ ਦੇ ਵਿੱਚ ਦੱਸਿਆ ਤਾਂ ਇਹੀ ਜਾ ਰਿਹਾ ਕਿ ਸੁਲਤਾਨਪੁਰ ਲੋਧੀ ਦੇ ਨੇੜੇ ਤਲਵੰਡੀ ਦਾ ਪੁਲ ਹੈ ਜਿੱਥੇ ਪੁਲਿਸ ਅਤੇ ਲੋਕਾਂ ਦੇ ਵਿਚਕਾਰ ਖੂਬ ਤਕਰਾਰ ਹੋਈ ਹੈ। ਤਕਰਾਰ ਦਾ ਕੀ ਕਾਰਨ ਹੈ? ਹਾਲਾਂਕਿ ਅਸੀਂ ਸੁਲਤਾਨਪੁਰ ਲੋਧੀ ਦੇ ਪੱਤਰਕਾਰ ਸਾਹਿਬ ਦੇ ਨੂੰ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਸੀ, ਕਲੀਅਰ ਕਿ ਕਿਸੇ ਨਾ ਕਿਸੇ ਤਰ੍ਹਾਂ ਪਤਾ ਲੱਗੇ ਕਿ ਇਹ ਤੁਹਾਡੇ ਏਰੀਏ ਦੀ ਹੀ ਖਬਰ ਹੈ ਜਾਂ ਮਤਲਬ ਕਹਿ ਸਕਦੇ ਹਾਂ ਕਿ ਕਿਸੇ ਹੋਰ ਦੀ ਖਬਰ ਹੈ, ਕਿਉਂਕਿ ਸੋਸ਼ਲ ਮੀਡੀਆ 'ਤੇ ਕਈ ਵਾਰੀ ਵੀਡੀਓ ਦੇ ਉੱਪਰ ਟੈਕਸ ਕੋਈ ਹੋਰ ਗਲਤੀ ਨਾਲ ਲਿਖਿਆ ਜਾਂਦਾ ਹੈ, ਲੇਕਿਨ ਸਾਡਾ ਸੰਪਰਕ ਨਹੀਂ ਹੋ ਪਾਇਆ। ਲੇਕਿਨ ਗੱਲ ਕੀ ਹੋ ਸਕਦੀ ਹੈ? ਪੰਜਾਬ ਪੁਲਿਸ ਦੀ ਆਫੀਸਰ ਨੇ, ਕੁਛ ਮੁਲਾਜ਼ਮ ਨੇ ਔਰ ਕੁਛ ਜਨਾਨੀਆਂ ਵੱਲੋਂ ਉਹਨਾਂ ਦੇ ਉੱਪਰ ਪੱਥਰਬਾਜ਼ੀ ਕੀਤੀ ਜਾ ਰਹੀ ਹੈ ਔਰ ਉਹਨਾਂ ਦੀ ਵਰਦੀ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਔਰ ਜੇ ਤੁਸੀਂ ਦੂਰ 'ਤੇ ਦੇਖੋ ਤਾਂ ਪੰਜਾਬ ਪੁਲਿਸ ਦੇ ਕੁਛ ਮੁਲਾਜ਼ਮ ਉੱਧਰ ਵੀ ਖੜ੍ਹੇ ਨਜ਼ਰ ਆ ਰਹੇ ਨੇ, ਲੇਕਿਨ ਕੁਛ ਇੱਕ ਆਫੀਸਰ ਨੇ, ਮੁਲਾਜ਼ਮ ਨੇ ਜਿਨ੍ਹਾਂ ਉੱਪਰ ਇਹ ਲੋਕ ਵਾਰ ਕਰ ਰਹੇ ਨੇ, ਇੱਟਾਂ ਦੇ ਨਾਲ ਵਾਰ ਕਰ ਰਹੇ ਨੇ, ਰੋੜਿਆਂ ਦੇ ਨਾਲ ਵਾਰ ਕਰ ਰਹੇ ਨੇ। ਪਹਿਲਾਂ ਵੇਖ ਲਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਇਹ ਵੀਡੀਓ। ਸੋ ਦੋਸਤੋ, ਹੁਣ ਤੁਸੀਂ ਦੱਸੋ ਕਿ ਆਏ ਦਿਨ ਜਿਹੜੀ ਪੰਜਾਬ ਪੁਲਿਸ ਹੈ ਇਸ ਤਰ੍ਹਾਂ ਕਿਉਂ ਵਾਇਰਲ ਹੋ ਰਹੀ ਹੈ? ਔਰ ਇਹਨਾਂ ਕਰਕੇ ਕੁਛ ਇੱਕ ਜੋ ਇਮਾਨਦਾਰ ਸਾਡੇ ਆਫੀਸਰ ਨੇ, ਬੜੇ ਵਧੀਆ ਅਫਸਰ ਨੇ, ਉਹ ਵੀ ਕਿਤੇ ਨਾ ਕਿਤੇ ਸੁਰਖੀਆਂ ਵਿੱਚ ਆਉਂਦੇ ਨੇ।